ਸੀਸ ਤੇ ਸੁਨਹਿਰੀ ਜਟਾਵਾਂ ਤੇ ਕੰਨ ਦੇ ਵਿੱਚ ਮਾਸ ਦੀ ਮੁੰਦਰਾ ਸੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਤੇ ਕਹਿੰਦੇ ਸੁੰਦਰ ਸੋਹਣਾ ਸਰੂਪ ਤੇ ਭੂਆ ਬੇਬੇ ਨਾਨਕੀ ਦੇ ਪੈਰੀ ਨੀ ਧਰਤੀ ਤੇ ਲੱਗ ਰਹੇ ਵੇਖੋ ਬੀਬੇ ਨਾਨਕੀ ਨੂੰ ਜਿਸ ਦਿਨ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਗੁਰੂ ਕਰਕੇ ਵੀਰ ਕਰਕੇ ਜਾਣਿਆ ਉਸ ਤੋਂ ਬਾਅਦ ਮਨ ਦੇ ਵਿੱਚ ਕੋਈ ਲਾਲਸਾ ਹੀ ਨਹੀਂ ਰਹੀ ਕਿਉਂਕਿ ਆਪ ਪਰਮੇਸ਼ਰ ਘਰ ਵਿੱਚ ਹੈ ਵੀਰ ਨਾਨਕ ਲੋਕ ਤੇ ਪਰਲੋਕ ਦਾ ਮਾਲਕ ਹੈ ਬੇਬੇ ਨਾਨਕੀ ਦੇ ਘਰ ਵਿੱਚ ਕੋਈ ਔਲਾਦ ਨਹੀਂ ਸੀ ਚਾਹੁੰਦੀ ਤੇ ਜਿੰਨੇ ਮਰਜ਼ੀ ਪੁੱਤਰ ਲੈ ਲੈਂਦੀ ਪਰ ਜਿਸ ਵੇਲੇ ਘਰ ਵਿੱਚ ਭਤੀਜਿਆਂ ਨੇ ਪ੍ਰਕਾਸ਼ ਧਾਰਿਆ ਉਹਨਾਂ ਦੇ ਵਿੱਚੋਂ ਹੀ ਪੁੱਤਰਾਂ ਨੂੰ ਵੇਖਿਆ ਕਹਿੰਦੇ ਜਿਸ ਵੇਲੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਮਾਂ ਆਉਣ ਤੇ ਉਦਾਸੀਆਂ ਨੂੰ ਸ਼ੁਰੂ ਕਰਨਾ ਕੀਤਾ ਨਾ ਉਸ ਦਿਨ ਵਿਸਾਖੀ ਵਾਲਾ ਦਿਨ ਸੀ ਇੱਕ ਵਿਸਾਖ ਨੂੰ ਭਾਈ ਮਰਦਾਨੇ ਦੇ ਨਾਲ ਮੇਰੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਉਦਾਸੀਆਂ ਨੂੰ ਤੁਰਨਾ ਵਿਸਾਖੀ ਇਕੱਲੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਹੀਂ ਮਨਾਈ ਵਿਸਾਖੀ ਸਾਡੇ ਸਾਰੇ ਗੁਰੂ ਸਾਹਿਬਾਨਾਂ ਨੇ ਮਨਾਈ ਹੈ ਤੇ ਜਿਸ ਵੇਲੇ ਭੂਆ ਬੇਬੇ ਨਾਨਕੀ ਦੋਨਾਂ ਭਤੀਜਿਆਂ ਦੀਆਂ ਬਾਹਾਂ ਫੜ ਕੇ ਵੀਰ ਦਾ ਰਾਹ ਰੋਕਦੀ ਹੈ ਨਾ ਕਿ ਵੀਰਿਆ ਇਹਨਾਂ ਮਸੂਮ ਪੁੱਤਰਾਂ ਨੂੰ ਛੱਡ ਕੇ ਕਿੱਥੇ ਚੱਲੇ ਆ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਭੈਣੇ ਇਹਨਾਂ ਦਾ ਫਿਕਰ ਨਾ ਕਰੀ ਇਹਨਾਂ ਦਾ ਵੱਖਰਾ ਪੰਥ ਹੋਵੇਗਾ ਵੱਖਰਾ ਪੰਥ ਕਿਹੜਾ ਉਦਾਸੀਨ ਉਦਾਸੀਨ ਦਾ ਭਾਵ ਇਹ ਹੈ ਕਿ ਖੁਦਾ ਦੇ ਵਿੱਚ ਹੀ ਭੇਦ ਹੋ ਜਾਣ ਵਾਲਾ ਪ੍ਰੋਫੈਸਰ ਸਾਹਿਬ ਸਿੰਘ ਪਤਾ ਕੀ ਲਿਖਦੇ ਹੈ ਆਂਦੇ ਜਿਵੇਂ ਭੌਰ ਸੁਗੰਧੀ ਬਿਨਾਂ ਨਹੀਂ ਨਾ ਰਹਿ ਸਕਦਾ ਐਵੇਂ ਜਿਹੜੇ ਸਾਧੂ ਨੇ ਸਤ ਪੁਰਸ਼ ਨੇ ਇਹ ਭਗਤੀ ਦੇ ਬਿਨਾਂ ਨਹੀਂ ਰਹਿ ਸਕਦੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿੰਦੇ ਬਾਲ ਅਵਸਥਾ ਹੈ ਇੱਕ ਦਿਨ ਦਰਵਾਜੇ ਤੇ ਫਕੀਰ ਆਇਆ ਉਹਨੇ ਦਰਵਾਜਾ ਖੜਕਾਇਆ ਤੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਵਿਹੜੇ ਵਿੱਚ ਬੈਠੇ ਸੀ ਤੇ ਕਹਿੰਦੇ ਫਕੀਰ ਦੀ ਆਵਾਜ਼ ਕੰਨਾਂ ਵਿੱਚ ਪਈ ਤੇ ਭੱਜ ਕੇ ਜਾ ਕੇ ਘਰ ਦੇ ਵਿੱਚ ਇੱਕ ਬੋਰੀ ਛੋਲਿਆਂ ਦੀ ਪਈ ਸੀ ਉਹਦੇ ਵਿੱਚੋਂ ਦੋ ਮੁੱਠਾਂ ਛੋਲਿਆਂ ਦੀਆਂ ਭਰੀਆਂ ਜਾ ਕੇ ਭੱਜ ਕੇ ਉਸ ਫਕੀਰ ਦੀ ਗੋਦੜੀ ਵਿੱਚ ਪਾ ਦਿੱਤੀਆਂ ਜਦੋਂ ਫਕੀਰ ਨੇ ਆਪਣੀ ਗੋਦੜੀ ਵੱਲਿਆਂ ਵੇਖਿਆ ਕਹਿੰਦੇ ਜਿਹੜੀਆਂ ਛੋਲਿਆਂ ਦੀਆਂ ਮੁੱਠੀਆਂ ਸੀ ਉਹ ਹੀਰੇ ਬਣ ਗਏ ਤੇ ਹੀਰਿਆਂ ਨੂੰ ਵੇਖ ਕੇ ਫਕੀਰ ਵੀ ਹੈਰਾਨ ਰਹਿ ਗਿਆ ਉਹਨੇ ਆਵਾਜ਼ ਮਾਰੀ ਬਈ ਘਰ ਦੇ ਵਿੱਚ ਜੇ ਕੋਈ ਵੱਡਾ ਹੈ ਆ ਤੁਹਾਡੇ ਛੋਟੇ ਜੇ ਬਾਲਕ ਨੇ ਮੇਰੀ ਝੋਲੀ ਦੇ ਵਿੱਚ ਮੇਰੀ ਗੋਦੜੀ ਦੇ ਵਿੱਚ ਕੋਈ ਕੀਮਤੀ ਚੀਜ਼ ਪਾ ਦਿੱਤੀ ਇਹਨਾਂ ਨੂੰ ਬੇਬੇ ਨਾਨਕੀ ਜੀ ਭੱਜ ਕੇ ਆਏ ਬਾਬਾ ਸ਼੍ਰੀ ਚੰਦ ਸਾਹਿਬ ਨੂੰ ਕੁੱਛੜ ਚੁੱਕਿਆ ਤੇ ਸਵਾਲ ਕੀਤਾ ਕਿ ਪੁੱਤਰ ਜੀ ਇਹ ਹੀਰੇ ਕਿੱਥੋਂ ਲਿਆਏ ਹੋ ਤੇ ਬਾਬਾ ਜੀ ਨੇ ਘਰ ਵਿੱਚ ਪਈ ਛੋਲਿਆਂ ਦੀ ਬੋਰੀ ਵੱਲ ਹੱਥ ਕਰ ਦਿੱਤਾ ਉਸੇ ਦਿਨ ਤੋਂ ਫਿਰ ਬੇਬੇ ਨਾਨਕੀ ਵੀ ਸਮਝ ਗਈ ਕਿ ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ ਅੱਜ ਜਿਹੜੇ ਬਾਬਾ ਜੀ ਦੇ ਜੀਵਨ ਤੇ ਕਿੰਤੂ ਪਰੰਤੂ ਕਰਦੇ ਹੋ ਇਹ ਉਂਗਲੀ ਸਿੱਧੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਵੱਲ ਜਾਂਦੀ ਹੈ ਕਿਉਂਕਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਸੀ ਜਿੱਥੇ ਜਿੱਥੇ ਵੀ ਬਾਬੇ ਸ਼੍ਰੀ ਚੰਦ ਦਾ ਧੂਣਾ ਬਲਿਆ ਕਰੇਗਾ ਉਹਦਾ ਧੂੰਆਂ ਜਿੱਥੇ ਜਿੱਥੋਂ ਤੱਕ ਜਾਊ ਉੱਥੇ ਤੇ ਕੁੱਤਿਆਂ ਦੇ ਵਿੱਚ ਵੀ ਕਰਾਮਾਤਾਂ ਹੋਣਗੀਆਂ ਇਹ ਬਖਸ਼ਿਸ਼ਾਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਹੀ ਆਪਣੀ ਪੁੱਤ ਦੀ ਝੋਲੀ ਵਿੱਚ ਪਾਈਆਂ ਸੀ ਕਹਿੰਦੇ ਸਮਾਂ ਆਪਣੀ ਚਾਲੇ ਚੱਲਦਾ ਗਿਆ ਬਾਬਾ ਸ਼੍ਰੀ ਚੰਦ ਸਾਹਿਬ ਨਾਨਕੇ ਪਿੰਡ ਤੋਂ ਚੱਲੇ ਤੇ ਕਹਿੰਦੇ ਪੱਖੋਕੇ ਦੀ ਧਰਤੀ ਤੇ ਆਏ ਕੁਝ ਸਮਾਂ ਇੱਥੇ ਰਹੇ ਕਦੇ ਬਾਬੇ ਕਮਲੀਏ ਦੇ ਮੋਢੇ ਤੇ ਚੜ ਜਾਣਾ ਤੇ ਕਦੇ ਸਮਾਂ ਮਿਲਣਾ ਤੇ ਚੌਂਕੜਾ ਲਾ ਲੈਣਾ ਕਿੰਨਾ ਕਿੰਨਾ ਸਮਾਂ ਮੁੜ ਕੇ ਚੌਂਕੜਾ ਹੀ ਨਹੀਂ ਖੋਲਣਾ ਤੇ ਜਿਸ ਵੇਲੇ ਬਾਬਾ ਲਖਮੀ ਦਾਸ ਜੀ ਤੇ ਉਹਨਾਂ ਦੀ ਪਤਨੀ ਸੱਚਖੰਡ ਚੱਲੇ ਨਾ ਤੇ ਬਾਬਾ ਜੀਆਂ ਦਾ ਭਤੀਜਾ ਧਰਮ ਚੰਦ ਉਹ ਬਾਬਾ ਸ਼੍ਰੀ ਚੰਦ ਸਾਹਿਬ ਨੇ ਆਪਣੇ ਪਾਸ ਰੱਖ ਲਿਆ ਕਹਿੰਦੇ ਜਦੋਂ ਬਾਬਾ ਜੀ ਨੇ ਹੁਣ ਚੌਂਕੜਾ ਲਾਉਣਾ ਤੇ ਧਰਮ ਚੰਦ ਨੇ ਬਾਬਾ ਜੀ ਦੇ ਮੋਢਿਆਂ ਤੇ ਚੜ ਜਾਣਾ ਕਦੇ ਬਾਬਾ ਜੀ ਦੀਆਂ ਜਟਾਵਾਂ ਛੇੜਨੀਆਂ ਕਦੇ ਮਾਸ ਦੀ ਮੁੰਦਰਾ ਨੂੰ ਖਿੱਚਣਾ ਤੇ ਜਦੋਂ ਨੇਤਰ ਖੋਲਣੇ ਆਖਣਾ ਕਮਲੀਆ ਵੇਖ ਰੰਗ ਕਰਤਾਰ ਦੇ ਕਦੇ ਅਸੀਂ ਤੇਰੇ ਮੋਢਿਆਂ ਤੇ ਚੜਦੇ ਸਾਂ ਅੱਜ ਸਾਡੇ ਮੋਢਿਆਂ ਤੇ ਚੜਨ ਵਾਲਾ ਵੀ ਕੋਈ ਆ ਗਿਆ ਕਹਿੰਦੇ ਬਾਬਾ ਸ਼੍ਰੀ ਚੰਦ ਸਾਹਿਬ ਕਾਦਰਾਬਾਦ ਦੀ ਧਰਤੀ ਤੇ ਪਹੁੰਚੇ ਇੱਥੇ ਰਮਣੀਕ ਜਗ੍ਹਾ ਸੀ ਇੱਥੇ ਆ ਕੇ ਵੀ ਕੁਝ ਸਮਾਂ ਬਾਬਾ ਜੀ ਨੇ ਭਗਤੀ ਕੀਤੀ ਹੈ ਤੇ ਇੱਕ ਦਿਨ ਸਮੇਂ ਦੇ ਬਾਦਸ਼ਾਹ ਜਹਾਂਗੀਰ ਦੇ ਕੋਲ ਸਾਈ ਮੀਆਂ ਮੀਰ ਜੀ ਆਣ ਖਲੋਤੇ ਤੇ ਜਹਾਂਗੀਰ ਨੇ ਸਾਈ ਮੀਆਂ ਮੀਰ ਜੀ ਤੋਂ ਪੁੱਛਿਆ ਕਿ ਸਾਈ ਜੀ ਜਿਵੇਂ ਮੈਂ ਦੁਨੀਆਂ ਦਾ ਬਾਦਸ਼ਾਹ ਐਵੇਂ ਤੁਹਾਡੀ ਫਕੀਰਾਂ ਦੀ ਦੁਨੀਆਂ ਦਾ ਬਾਦਸ਼ਾਹ ਕੌਣ ਹੈ ਉਸ ਵੇਲੇ ਸਾਈ ਮੀਆਂ ਮੀਰ ਜੀ ਨੇ ਆਖਿਆ ਕਿ ਸਾਡਾ ਜਿਹੜਾ ਫਕੀਰਾਂ ਦਾ ਬਾਦਸ਼ਾਹ ਬਾਬਾ ਸ਼੍ਰੀ ਚੰਦ ਹੈ ਕਿਉਂਕਿ ਬਾਬਾ ਸ਼੍ਰੀ ਚੰਦ ਸਾਹਿਬ ਤਿਆਗੀ ਵੀ ਨੇ ਤੇ ਬਾਬਾ ਸ਼੍ਰੀ ਚੰਦ ਸਾਹਿਬ ਬ੍ਰਹਮਚਾਰੀ ਵੀ ਨੇ ਤੇ ਉਸ ਵੇਲੇ ਜਹਾਂਗੀਰ ਕਹਿੰਦਾ ਕਿ ਮੈਂ ਬਾਬਾ ਸ਼੍ਰੀ ਚੰਦ ਸਾਹਿਬ ਨੂੰ ਮਿਲਣਾ ਚਾਹੁੰਦਾ
ਪਰ ਉਸ ਵੇਲੇ ਜਹਾਂਗੀਰ ਆਪਣੇ ਸ਼ਾਹੀ ਕੰਮਾਂ ਵਿੱਚ ਰੁੱਝਿਆ ਹੋਇਆ ਸੀ ਤੇ ਸਾਈਂ ਜੀ ਕਹਿਣ ਲੱਗੇ ਜੇ ਤੁਸੀਂ ਨਹੀਂ ਜਾ ਸਕਦੇ ਆਪਣੇ ਕੁਝ ਅਹਿਲਕਾਰਾਂ ਨੂੰ ਭੇਜੋ ਕਿ ਬਾਬਾ ਸ਼੍ਰੀ ਚੰਦ ਸਾਹਿਬ ਨੂੰ ਬੇਨਤੀ ਕਰਨ ਬਾਬਾ ਸ਼੍ਰੀ ਚੰਦ ਸਾਹਿਬ ਆਪ ਤੁਹਾਡੇ ਕੋਲ ਚੱਲ ਕੇ ਆਉਣਗੇ ਹੁਣ ਇਹਨੇ ਬਾਦਸ਼ਾਹ ਨੇ ਆਪਣੇ ਕੁਝ ਅਹਿਲਕਾਰ ਬਾਬਾ ਸ਼੍ਰੀ ਚੰਦ ਸਾਹਿਬ ਦੇ ਪਾਸ ਭੇਜੇ ਹਾਥੀ ਦੇ ਕੇ ਭੇਜਿਆ ਕਿ ਬਾਬਾ ਜੀ ਨੂੰ ਸਤਿਕਾਰ ਨਾਲ ਸਾਡੇ ਕੋਲ ਲਾਹੌਰ ਲੈ ਕੇ ਆਇਓ ਬਾਬਾ ਸ਼੍ਰੀ ਚੰਦ ਸਾਹਿਬ ਨੂੰ ਬੇਨਤੀ ਕੀਤੀ ਬਾਬਾ ਜੀ ਬਾਦਸ਼ਾਹ ਜਹਾਂਗੀਰ ਤੁਹਾਨੂੰ ਮਿਲਣਾ ਚਾਹੁੰਦਾ ਹੈ ਤੇ ਬਾਬਾ ਜੀ ਨੇ ਭਾਈ ਕਮਲੀਏ ਨੂੰ ਆਖਿਆ ਆਪਣੇ ਮੋਢੇ ਤੋਂ ਆਪਣੀ ਕੰਬਲੀ ਉਤਾਰ ਕੇ ਇਹ ਕੰਬਲੀ ਹਾਥੀ ਤੇ ਪਾ ਦਿਓ ਤੇ ਕਹਿੰਦੇ ਜਦੋਂ ਕੰਬਲੀ ਹਾਥੀ ਤੇ ਪਈ ਤੇ ਹਾਥੀ ਅੱਧਾ ਧਰਤੀ ਚ ਧਸ ਗਿਆ ਵਿਆਕੁਲ ਹੋ ਉੱਠਿਆ ਜੰਗਿਆੜਨ ਲੱਗਿਆ ਬਾਬਾ ਜੀ ਮੁਸਕਰਾ ਕੇ ਕਹਿੰਦੇ ਤੁਹਾਡਾ ਹਾਥੀ ਤੇ ਸਾਡੀ ਕੰਬਲੀ ਦਾ ਭਾਰ ਨਹੀਂ ਸਹਾਰ ਸਕਦਾ ਤੇ ਸਾਡਾ ਕਿੱਥੋਂ ਸਹਾਰੇਗਾ ਹੁਕਮ ਕੀਤਾ ਕਹਿੰਦੇ ਕੰਬਲੀ ਚੁੱਕ ਲਈ ਜਾਵੇ ਤੇ ਜਦੋਂ ਹਾਥੀ ਤੋਂ ਕੰਬਲੀ ਲਾਈ ਜਿਵੇਂ ਧਰਤੀ ਚ ਧਸਿਆ ਸੀ ਐਵੇਂ ਹੀ ਬਾਹਰ ਨਿਕਲ ਗਿਆ ਇਹ ਕੌਤਕ ਵੇਖ ਕੇ ਸਾਰਿਆਂ ਨੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਪਾਵਨ ਮੁਬਾਰਕ ਚਰਨਾਂ ਤੇ ਡੰਡੌਤ ਕੀਤੀ ਬਾਬਾ ਜੀ ਕਹਿੰਦੇ ਤੁਸੀਂ ਚੱਲੋ ਅਸੀਂ ਆਉਂਦੇ ਹਾਂ ਤੇ ਕਹਿੰਦੇ ਬਾਬਾ ਸ਼੍ਰੀ ਚੰਦ ਸਾਹਿਬ ਲੈ ਕੇ ਭਾਈ ਕਮਲੀਏ ਨੂੰ ਨਾਲ ਆਪ ਪਹੁੰਚੇ ਲਾਹੌਰ ਦੀ ਧਰਤੀ ਤੇ ਬਾਦਸ਼ਾਹ ਜੀ ਬਾਬਾ ਜੀ ਦਾ ਬਹੁਤ ਸਤਿਕਾਰ ਕੀਤਾ ਤੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਅਜੇ ਆਣ ਕੇ ਸੱਜ ਕੇ ਬੈਠੇ ਸੀ ਸਾਰੇ ਦਰਸ਼ਨ ਦੀਦਾਰ ਕਰ ਰਹੇ ਸੀ ਬਾਬਾ ਜੀ ਦੇ ਇਹਨਾਂ ਨੂੰ ਇਹ ਜਹਾਂਗੀਰ ਦੇ ਕੋਲ ਇੱਕ ਖਬਰ ਪਹੁੰਚਦੀ ਹੈ ਕਿ ਰਾਜਨ ਤੇਰਾ ਪੁੱਤ ਪਤੰਗ ਅਡਾਉਂਦਾ ਅਡਾਉਂਦਾ ਛੱਤ ਤੋਂ ਥੱਲੇ ਡਿੱਗਿਆ ਤੇ ਉਹਦੀ ਮੌਤ ਹੋ ਗਈ ਜਦੋਂ ਐਨੀ ਗੱਲ ਬਾਦਸ਼ਾਹ ਦੇ ਕੰਨਾਂ ਵਿੱਚ ਪਈ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਤੁਸੀਂ ਤੇ ਮੁਰਦਿਆਂ ਨੂੰ ਜੀਵਨ ਦਾਨ ਦੇਣ ਵਾਲੇ ਹੋ ਕਿਰਪਾ ਕਰੋ ਮੇਰੇ ਪੁੱਤਰ ਨੂੰ ਜੀਵਨ ਦਾਨ ਦੇ ਕੇ ਬਖਸ਼ੋ ਤੇ ਕਹਿੰਦੇ ਇੰਨੀ ਸੁਣਨ ਦੀ ਦੇਰ ਸੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਆਪਣੇ ਕਰ ਮੰਡਲ ਦੇ ਵਿੱਚੋਂ ਜਲ ਦੇ ਛਿੱਟੇ ਲਾਏ ਜਹਾਂਗੀਰ ਦੇ ਪੁੱਤਰ ਦੇ ਮੁਖ ਤੇ ਮਾਰੇ ਤੇ ਕਹਿੰਦੇ ਆਖਣਾ ਕੀਤਾ ਉੱਠ ਪੁੱਤਰਾ ਉੱਠ ਕੇ ਪਤੰਗ ਉਡਾ ਕਹਿੰਦੇ ਬਾਦਸ਼ਾਹ ਦਾ ਪੁੱਤ ਉਹਨੂੰ ਜੀਵਨ ਦਾਨ ਮਿਲਿਆ ਨਵਾਂ ਜੀਵਨ ਮਿਲਿਆ ਤੇ ਸਾਰਾ ਪਰਿਵਾਰ ਬਾਬਾ ਜੀ ਦਾ ਸ਼ੁਕਰ ਕਰਦਾ ਤੇ ਕਹਿੰਦੇ ਹੁਣ ਬਾਬਾ ਜੀ ਨੇ ਇੱਥੇ ਹੀ ਆਖਿਆ ਕਿ ਸਾਨੂੰ ਦਿਓ ਆਗਿਆ ਅਸੀਂ ਵਾਪਸ ਜਾਣਾ ਬਾਬਾ ਜੀ ਬਾਦਸ਼ਾਹ ਦੀ ਧਰਤੀ ਤੇ ਵਾਪਸ ਪਹੁੰਚੇ ਸਮਾਂ ਆਪਣੀ ਚਾਲੇ ਚੱਲਦਾ ਗਿਆ ਅੱਜ ਬਾਦਸ਼ਾਹ ਦੀ ਪਤਨੀ ਕਹਿੰਦੀ ਹੈ ਵੇਖੋ ਰਾਜਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਸਾਡੇ ਪੁੱਤਰ ਨੂੰ ਨਵਾਂ ਜੀਵਨ ਦੇ ਕੇ ਬਖਸ਼ਿਆ ਜਦੋਂ ਬਾਬਾ ਜੀ ਇੱਥੇ ਚੱਲ ਕੇ ਆਏ ਸੀ ਆਪਾਂ ਬਹੁਤਾ ਸਤਿਕਾਰ ਨਹੀਂ ਸੀ ਕਰ ਸਕੇ ਚਲੋ ਬਾਬਾ ਜੀ ਦਾ ਧੰਨਵਾਦ ਕਰਕੇ ਆਈਏ ਕਹਿੰਦੇ ਨਾਲ ਸ਼ਾਹੀ ਆਪਣਾ ਲਾਮ ਲਕਸ਼ਰ ਲੈ ਕੇ ਗਿਆ ਤੇ ਕਹਿੰਦੇ ਬਾਬਾ ਜੀ ਦੇ ਵਾਸਤੇ ਇਹਨੇ ਥਾਲ ਭਰਿਆ ਹੀਰੇ ਲਾਲ ਜਵਾਹਰਾਤਾਂ ਦਾ ਤੇ ਜਦੋਂ ਲਿਜਾ ਕੇ ਬਾਬਾ ਸ਼੍ਰੀ ਚੰਦ ਸਾਹਿਬ ਦੇ ਅੱਗੇ ਰੱਖਦਾ ਤੇ ਬਾਬਾ ਜੀ ਮੁਖਾਰ ਬਿੰਦ ਚੋਂ ਕੀ ਕਹਿੰਦੇ ਆ ਇੱਥੇ ਕਵੀ ਨੇ ਕੱਲਾ ਕੱਲਾ ਬੋਲ ਲਿਖਿਆ ਆਓ ਜਥੇ ਦੇ ਪਾਸੋਂ ਇਹਨਾਂ ਸਤਰਾਂ ਨੂੰ ਸੁਣਦੇ ਚੱਲੀਏ
बेटा स्वीकार करो मेरी बाबा जी। जहांगीर थाल भर के हीरे लाल जवाहरातां दा बाबा जी अगे रख दे। बाबा जी ए छोटी जी मेरी भेटा कबूल करो। बाबा जी कहंदे असी हीरे लाल लैके किथे जाना, असी संसार नूं त्यागिया होया। फिर कहंदा बाबा जी मेरे लायक कोई होर सेवा दसो। आप जी जंगलां विच डेरे ला के बैठे हो, रहण वास्ते तुहाडे लई चंगा महल बना दिया। बाबा जी कहंदे कोई लोड़ नहीं। फिर इतिहासकारां दे दसण मुताबक इन्हें 700 बीघा जमीन बाबा जी दे भतीजे चंद दे नाम लवाउण नूं कहा। प्रवान बाबा जी ने उन्हूं वी नहीं कीता। धन बाबा श्री चंद साहब जी नूं अज जिहड़े लोग कहिंदे ना कि जी सिख सिधांत नाल बाबा जी का कोई भी लेना देना नहीं सी, उह गौर नाल सुण लैण। तीसरे चौथे पंजवें ते छेवें पातशाह जी ने दर्शन कीते ने बाबा श्री चंद साहब दे। इतिहास पता की कहिंदा है, धन गुरु अमरदास महाराज सच्चे पातशाह बाबा मोहनी जी ते बाबा मोहरी जी दे नाल बाबा श्री चंद साहब जी दे कोल चल के आए ते इत्थे आ के बाबा जी दे जदों दर्शन कीते ना ते बाबा श्री चंद साहब जी बड़े निहाल होए। धन गुरु अमरदास महाराज जी दे नाल मिल के ते जदों बाबा जी दे कोल दर्शन मेले करके गुरु अमरदास महाराज पातशाह वापस जाण लगे ते बाबा जी ने बेनती कीती कि बाबा मोहन जी नूं साडे पास छड जिओ। ते धन गुरु अमरदास महाराज सच्चे पातशाह कहिंदे बाबा जी सारा कुछ तुहाडा ही है,
ਤੁਸੀਂ ਰੱਖ ਲਵੋ ਤੇ ਫਿਰ ਬਾਬਾ ਮੋਹਨ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਪਾਸ ਲੰਬਾ ਸਮਾਂ ਰਹੇ ਉਸ ਤੋਂ ਬਾਅਦ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗਏ ਮੇਰੀ ਬੇਨਤੀ ਸੁਣਿਓ ਖਾਲਸਾ ਜੀ ਫਿਰ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਬਾਅਦ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੇ ਇਸ ਵੇਲੇ ਗੁਰੂ ਨਾਨਕ ਦੇ ਤਖਤੇ ਤੇ ਬੈਠੇ ਨਾ ਉਸ ਵੇਲੇ ਬਾਬਾ ਸ਼੍ਰੀ ਚੰਦ ਸਾਹਿਬ ਆਪ ਚੱਲ ਕੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਗੁਰੂ ਰਾਮਦਾਸ ਦੇ ਦਰਸ਼ਨਾਂ ਨੂੰ ਗਏ ਕਹਿੰਦੇ ਬਾਬਾ ਜੀ ਦੀਆਂ ਸੁਨਹਿਰੀ ਸੁੰਦਰ ਜਟਾਵਾਂ ਲੰਬੀਆਂ ਲੰਬੀਆਂ ਲੰਬਾ ਕੱਦ ਸੁੰਦਰ ਸਰੂਪ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਬਾਬਾ ਜੀ ਨੂੰ ਜਦੋਂ ਆਉਂਦਿਆਂ ਨੂੰ ਵੇਖਿਆ ਨਾ ਜਾ ਕੇ ਬਾਬਾ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਕਿਉਂਕਿ ਬਾਬਾ ਜੀ ਨੇ ਪਹਿਚਾਣ ਲਿਆ ਸੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੂੰ ਧੰਨ ਗੁਰੂ ਅਮਰਦਾਸ ਮਹਾਰਾਜ ਨਾਲ ਵੀ ਦਰਸ਼ਨ ਕੀਤੇ ਆ ਹੁਣ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਤਖਤੇ ਤੇ ਬੈਠੇ ਆ ਤੇ ਕਹਿੰਦੇ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਾ ਕੇ ਬਾਬਾ ਸ਼੍ਰੀ ਚੰਦ ਜੀ ਨੇ ਡੰਡਾਉਤ ਕੀਤੀ ਹੈ ਤੇ ਆਖਣ ਲੱਗੇ ਗੁਰੂ ਰਾਮਦਾਸ ਮਹਾਰਾਜ ਨੂੰ ਕਿ ਰਾਮਦਾਸ ਜੀ ਆਪ ਜੀ ਨੇ ਇੰਨਾ ਲੰਬਾ ਲੰਬਾ ਧਾੜਾ ਕਿਉਂ ਵਧਾਇਆ ਹੋਇਆ ਨਿਮਰਤਾ ਦੇ ਪੁੰਜ ਪਿਆਰ ਦੇ ਮਜਸ਼ਮੇ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਮੁਖਾਰਬਿੰਦ ਚੋਂ ਕਹਿੰਦੇ ਗੁਰੂ ਨਾਨਕ ਸਾਹਿਬ ਦੇ ਸਾਹਿਬਜ਼ਾਦਿਆਂ ਦੇ ਚਰਨ ਝਾੜਨ ਵਾਸਤੇ ਰੱਖਿਆ ਅੱਜ ਬੇਸਮਝੇ ਲੋਕ ਜਿਨ੍ਹਾਂ ਦੀ ਸੋਚ ਬੜੀ ਛੋਟੀ ਹੈ ਮੂਰਖ ਉਹ ਕਹਿੰਦੇ ਜੀ ਬਾਬਾ ਸ਼੍ਰੀ ਚੰਦ ਸਾਹਿਬ ਨੂੰ ਕੱਲਾ ਗਿਆ ਹੀ ਸੀ ਚਰਨ ਝਾੜਨ ਲਈ ਜਾਂ ਝਾੜੇ ਵੀ ਸੀ ਮਗਰ ਬਾਕੀ ਕੀ ਰਹਿ ਗਿਆ ਇਸ ਗੱਲ ਦਾ ਜਵਾਬ ਦਿਓ ਕਿ ਜਦੋਂ ਗੁਰੂ ਰਾਮਦਾਸ ਮਹਾਰਾਜ ਨੇ ਕਹੀ ਦਿੱਤਾ ਕਿ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਕਿ ਬਾਬਾ ਸ਼੍ਰੀ ਚੰਦ ਸਾਹਿਬ ਗੁਰੂ ਨਾਨਕ ਸਾਹਿਬ ਦੇ ਸਾਹਿਬਜ਼ਾਦਿਆਂ ਦੇ ਚਰਨ ਝਾੜਨ ਵਾਸਤੇ ਰੱਖਿਆ ਹੋਇਆ ਹੁਣ ਸਮਾਂ ਆਉਣ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਤੋਂ ਬਾਅਦ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਤਖਤੇ ਤੇ ਬੈਠੇ ਬਾਣੀ ਕਹਿੰਦੀ ਹੈ ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਏ ਸੀ ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜਿੱਥੇ ਤਰਨ ਤਾਰਨ ਸਾਹਿਬ ਦਾ ਤਾਲ ਬਣਾਇਆ ਫਿਰ ਕਰਤਾਰਪੁਰ ਨਗਰ ਵੀ ਵਸਾਇਆ ਬਡਾਲੀ ਨਗਰ ਵਿਖੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪਾਵਨ ਜਨਮ ਦੀ ਖੁਸ਼ੀ ਵਿੱਚ ਛੇ ਹੱਥਾਂ ਖੂਹ ਵੀ ਲਗਵਾਇਆ ਲਾਹੌਰ ਵਿਖੇ ਬਾਲੀ ਸਾਹਿਬ ਗੁਰਦੁਆਰੇ ਸਾਹਿਬ ਦੀ ਬੁਨਿਆਦ ਵੀ ਰੱਖੀ ਤੇ ਹਰਿਮੰਦਰ ਸਾਹਿਬ ਦੀ ਨੀਸਾਈ ਮੀਆਂ ਮੀਰ ਜੀ ਪਾਸੋਂ ਰਖਵਾਈ ਹੁਣ ਮੈਂ ਇਹ ਜ਼ਿਕਰ ਕਰਾਂ ਕਿ ਜਦੋਂ ਇਹ ਸਾਰੇ ਕਾਰਜ ਹੋ ਰਹੇ ਸੀ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਨੇ ਵਿਚਾਰਿਆ ਕਿ ਹਿੰਦੂ ਧਰਮ ਦੇ ਕੋਲ ਉਹਨਾਂ ਦੀ ਗੀਤਾ ਹੈ ਮੁਸਲਿਮ ਧਰਮ ਦੇ ਕੋਲ ਕੁਰਾਨ ਸ਼ਰੀਫ ਹੈ ਈਸਾਈ ਧਰਮ ਦੇ ਕੋਲ ਬਾਈਬਲ ਤੇ ਸਿੱਖ ਧਰਮ ਦੇ ਕੋਲ ਆਪਣਾ ਧਾਰਮਿਕ ਗ੍ਰੰਥ ਹੋਣਾ ਅਤੀ ਜ਼ਰੂਰੀ ਹੈ ਅੱਜ ਕਹਿਣ ਵਾਲੇ ਲਿਖਣ ਵਾਲੇ ਸੁਣਾਉਣ ਵਾਲੇ ਬਸ ਇੱਕੋ ਹੀ ਜ਼ਿਕਰ ਕਰਦੇ ਜੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪਾਵਨ ਪੀੜ ਤਿਆਰ ਕਰਨ ਲਈ ਪੋਥੀਆਂ ਬਾਬਾ ਮੋਹਨ ਜੀ ਦੇ ਕੋਲੋਂ ਗੋਇੰਦਵਾਲ ਸਾਹਿਬ ਦੀ ਧਰਤੀ ਤੋਂ ਲਿਆ ਇਹ ਸੱਚ ਹੈ ਪਰ ਇਦੋਂ ਪਹਿਲਾਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਕੋਲ ਆਏ ਬੇਨਤੀ ਕੀਤੀ ਬਾਬਾ ਜੀ ਆਪ ਜੀ ਦੇ ਗੁਰੂ ਪਿਤਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਤਸ਼ਾਹ ਜੀ ਦੀ ਬਾਣੀ ਚਾਹੀਦੀ ਹੈ ਕਿਉਂਕਿ ਅਸੀਂ ਇੱਕ ਪੀੜ ਤਿਆਰ ਕਰ ਰਹੇ ਹਾਂ ਉਸ ਵੇਲੇ ਸੁਣ ਕੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਬੜੇ ਤੁਰਠੇ ਤੇ ਉਸ ਵੇਲੇ ਇਤਿਹਾਸਕਾਰ ਕਹਿੰਦੇ ਹੈ ਮੈਂ ਕੱਲ ਵੀ ਇਹ ਸਾਖੀ ਸੰਗਤਾਂ ਦੇ ਅੱਗੇ ਸੋਸ਼ਲ ਮੀਡੀਆ ਰਾਹੀਂ ਰੱਖੀ ਸੀ ਕਿ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਵੇਲੇ ਸੁਖਮਨੀ ਸਾਹਿਬ ਜੀ ਦੀਆਂ 16 ਅਸ਼ਟਪਦੀਆਂ ਉਚਾਰਨ ਕੀਤੀਆਂ ਸੀ ਜਿਹੜੇ ਅੱਜ ਬਾਬਾ ਜੀ ਦੀ ਬਹੁਤੀ ਨਿੰਦਿਆ ਕਰਦੇ ਨਾ ਉਹੀ ਅੱਜ ਸੁਖਮਨੀ ਸਾਹਿਬ ਬੜਾ ਬੜਾ ਕਰਦੇ ਆ ਕੀ ਹੁਣ ਤੁਸੀਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨੀ ਛੱਡ ਦਿਓਗੇ ਤੁਹਾਡੇ ਮਨ 'ਚ ਖਿਆਲ ਆਊਗਾ ਕਿ ਕਹਿਣਾ ਕੀ ਚਾਹੁੰਦੇ ਆ ਗੌਰ ਨਾਲ ਸੁਣਿਓ ਇਹਨੂੰ ਸਮਝਣ ਦੀ ਲੋੜ ਆ ਕਹਿੰਦੇ 16 ਅਸ਼ਟਪਦੀਆਂ ਉਚਾਰਨ ਕੀਤੀਆਂ ਸੀ ਤੇ ਪੰਜਵੇਂ ਗੁਰੂ ਨਾਨਕ ਨੇ 16 ਅਸ਼ਟਪਦੀਆਂ ਬਾਬਾ ਸ਼੍ਰੀ ਚੰਦ ਜੀ ਨੂੰ ਸੁਣਾਈਆਂ ਤੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਪ੍ਰਸੰਨ ਹੋਏ ਤੇ ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬੇਨਤੀ ਕੀਤੀ ਬਾਬਾ ਜੀ ਤੁਸੀਂ ਵੀ ਪਾਵਨ ਮੁਖਾਰਬਿੰਦ ਚੋਂ ਕੁਝ ਉਚਾਰੋ ਤੇ ਅੱਜ 17ਵਾਂ ਸ਼ਲੋਕ ਪੜ੍ਹਦੇ ਹੋ ਨਾ ਆਦ ਸੱਚ ਜੁਗਾਦ ਸੱਚ ਹੈ ਭੇ ਸੱਚ ਨਾਨਕ ਹੋਸੀ ਭੇ ਇਹ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਪਾਵਨ ਮੁਬਾਰਕ ਮੁਖਾਰਬਿੰਦ ਦੇ ਵਿੱਚੋਂ ਉਚਾਰਨ ਕੀਤਾ ਹੋਇਆ ਆਓ ਇੱਕ ਵਾਰ ਬਾਬਾ ਜੀ ਨੂੰ ਯਾਦ ਕਰਕੇ ਗੱਜ ਕੇ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਜੀ ਹੁਣ ਜਿਹੜੀਆਂ ਬਾਕੀ ਦੀਆਂ ਪੋਥੀਆਂ ਸੀ ਉਹ ਬਾਬਾ ਜੀ ਨੇ ਇਸ਼ਾਰਾ ਕੀਤਾ ਕਿ ਜਾ ਕੇ ਗੋਇੰਦਵਾਲ ਸਾਹਿਬ ਦੀ ਧਰਤੀ ਤੋਂ ਬਾਬਾ ਮੋਹਨ ਜੀ ਦੇ ਪਾਸੋਂ ਪ੍ਰਾਪਤ ਕਰ ਲਵੋ ਹੁਣ ਕਹਿੰਦੇ ਸਮੇਂ ਦੇ ਨਾਲ ਇਸ ਪਾਵਨ ਬੀੜ ਨੂੰ ਤਿਆਰ ਕੀਤਾ ਗਿਆ ਪ੍ਰਕਾਸ਼ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੀ ਪਾਵਨ ਧਰਤੀ ਵਿਖੇ ਕੱਢ ਦਿੱਤਾ ਗਿਆ ਤੇ ਸਮਾਂ ਚੱਲਦਾ
ਕਰਦਾ ਗਿਆ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਸ਼ਹਾਦਤ ਤੋਂ ਬਾਅਦ ਪੰਜ ਪਿਆਲੇ ਪੰਜ ਪੀਰ ਛੱਠਾ ਪੀਰ ਬੈਠਾ ਗੁਰ ਭਾਰੀ ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ ਚੱਲੀ ਪੀੜੀ ਸ਼ਾਦਿਕਾ ਰੂਪ ਖਾਵਣ ਵਾਰਾ ਵਾਰੀ ਬਲ ਭੰਜਣ ਗੁਰ ਸੂਰਮਾ ਵੱਡ ਜੋਧਾ ਬਹੁ ਪਾਰੇ ਪਕਾਰੀ ਜੋਗ ਜੋਗ ਸਤਗੁਰ ਧਰੇ ਅਵਤਾਰੀ। ਹੁਣ ਛੇਵਾਂ ਗੁਰੂ ਨਾਨਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਤਖਤੇ ਤੇ ਬੈਠੇ ਆ। ਕਹਿੰਦੇ ਸਮਾਂ ਉਦੋਂ ਇੰਨਾ ਕੁ ਹੋ ਚੁੱਕਿਆ ਸੀ ਕਿ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੀ ਉਮਰ 140 ਸਾਲ ਦੀ ਹੋ ਚੁੱਕੀ ਸੀ ਤੇ ਬਾਬਾ ਟਲ ਰਾਏ ਸਾਹਿਬ ਜੀ ਵੀ ਅਕਾਲ ਚਲਾਣਾ ਕਰ ਚੁੱਕੇ ਸੀ ਆਪਣੇ ਚੌ ਪੁੱਤਰਾਂ ਦੇ ਨਾਲ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਖਾਲਸਾ ਜੀ ਫਿਰ ਆਪ ਪਹੁੰਚੇ ਨੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਦਰਸ਼ਨਾਂ ਦੇ ਵਾਸਤੇ। ਇੱਥੇ ਮੈਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਜ਼ਿਕਰ ਕੀਤਾ, ਮੇਰੀਆਂ ਬੀਬੀਆਂ ਭੈਣਾਂ ਬੈਠੀਆਂ, ਮੈਂ ਇੱਕ ਛੋਟੀ ਜਿਹੀ ਸਾਖੀ ਸੁਣਾ ਦਿਆਂ। ਅੱਜ ਸਾਰੇ ਚੱਲ ਕੇ ਆਏ ਹੋ ਮਨ 'ਚ ਆਸ ਲੈ ਕੇ, ਸ਼ਰਧਾ ਲੈ ਕੇ ਬਾਬਾ ਸ਼੍ਰੀ ਚੰਦ ਸਾਹਿਬ ਦੇ ਪਾਵਨ ਮੁਬਾਰਕ ਚਰਨਾਂ ਤੇ। ਦੁੱਧ ਮੰਗਣ ਵਾਲਿਆਂ ਨੇ ਦੁੱਧ ਮੰਗਣਾ, ਪੁੱਤ ਮੰਗਣ ਵਾਲਿਆਂ ਨੇ ਪੁੱਤ ਮੰਗਣਾ, ਤੇ ਮੈਂ ਗੱਲ ਦਾਅਵੇ ਨਾਲ ਕਹਿੰਦੀ ਬਾਬਾ ਜੀ ਨੇ ਦੇ ਵੀ ਦੇਣਾ, ਕਿਉਂਕਿ ਇਸ ਘਰ ਦੇ ਵਿੱਚ ਕਿਸੇ ਚੀਜ਼ ਦਾ ਘਾਟਾ ਨਹੀਂ, ਬਸ ਨੀਤ ਸਾਫ਼ ਰੱਖਿਓ, ਕਿਉਂਕਿ ਖੁਦਾ ਮਨਜ਼ੂਰ ਕਰਤਾ ਹੈ ਦੁਆ ਜਬ ਦਿਲ ਸੇ ਹੋਤੀ ਹੈ। ਮੁਸ਼ਕਿਲ ਤੋਂ ਇਹ ਹੈ ਕਿਉਂਕਿ ਜੇ ਮੁਸ਼ਕਿਲ ਸੇ ਹੋਤੀ ਹੈ। ਅੱਜ ਸਾਨੂੰ ਮੰਗਣਾ ਹੀ ਨਹੀਂ ਆਉਂਦਾ, ਅੱਜ ਅਸੀਂ ਗੁਰੂ ਨਾਨਕ ਦੇ ਪਿਆਰੇ ਘਰ ਵਿੱਚ ਆ ਗਏ, ਕੱਲ ਨੂੰ ਅਸੀਂ ਕਬਰਾਂ ਦੇ ਦੁਆਲੇ ਹੋ ਜਾਣਾ, ਮੜੀਆਂ ਨਿਸ਼ਾਨਾਂ ਦੁਆਲੇ ਹੋ ਜਾਣਾ। ਪਰ ਚੇਤੇ ਰੱਖਿਓ, ਜਿਵੇਂ ਇੱਕ ਮਿਆਨ ਅੰਦਰ ਦੂਜੀ ਤਲਵਾਰ ਨਹੀਂ ਠਹਿਰ ਸਕਦੀ, ਐਵੇਂ ਜਿਹੜਾ ਦੋ ਬੇੜੀਆਂ ਵਿੱਚ ਪੈਰ ਧਰਦਾ ਉਹ ਡੁੱਬਦਾ ਹੀ ਡੁੱਬਦਾ। ਭਰੋਸੇ ਦੀ ਗੱਲ ਹੈ, ਇੱਥੇ ਖੇਡ ਸਾਰੀ ਮੁਹੱਬਤ ਦੀ ਹੈ, ਜਿਨ ਪ੍ਰੇਮ ਕੀ ਉਹ ਤਿਨ ਹੀ ਪ੍ਰਭ ਪਾਇਓ ਪਾਇਓ। ਕਹਿੰਦੇ ਇੱਕ ਦਿਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮਾਤਾ ਗੰਗਾ ਨੇ ਵਰ ਦਿੱਤੇ, ਆਖਿਆ ਪੁੱਤਰ ਜੀ ਤੁਹਾਡੇ ਘਰ ਗੁਰੂ ਨਾਨਕ ਸਾਹਿਬ ਦੋ ਪੁੱਤਰਾਂ ਦੀ ਜੋੜੀ ਦੇਵੇ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਛੋਟੀ ਦਿੱਤੀ, ਮਾਤਾ ਜੀ ਕਹਿੰਦੇ ਪੁੱਤਰਾ ਗੁਰੂ ਨਾਨਕ ਸਾਹਿਬ ਕਿਰਪਾ ਕਰਨ ਦੋ ਹੋਰ ਪੁੱਤਰ ਹੋਵੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਾਤਾ ਸੀਸ ਅਜੇ ਵੀ ਛੋਟੀ ਹੈ। ਫਿਰ ਮਾਤਾ ਜੀ ਕਹਿਣ ਲੱਗੇ ਪੁੱਤਰ ਜੀ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਜੇ ਪਾਵ ਹੈ ਦਰਗੇ ਮਾਨ, ਗੁਰੂ ਨਾਨਕ ਸਾਹਿਬ ਤੁਹਾਨੂੰ ਪੰਜ ਪੁੱਤਰ ਦੇ ਕੇ ਬਖਸ਼ਣ। ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਮਾਤਾ ਜਿੱਥੇ ਇੰਨੀਆਂ ਵੱਡੀਆਂ ਦਾਤਾਂ ਦੇ ਦਿੱਤੀਆਂ ਉੱਥੇ ਝੋਲੀ ਅੱਡ ਕੇ ਛੇਵੇਂ ਗੁਰੂ ਨਾਨਕ ਨੇ ਆਖਿਆ ਇੱਕ ਦਾਤ ਝੋਲੀ ਵਿੱਚ ਧੀ ਦੀ ਵੀ ਪਾ ਕੇ ਨਵਾਜ ਦੇ। ਇਹ ਖਾਲਸਾ ਜੀ ਅੱਜ ਸੁਣਾਉਣ ਵਾਲੇ ਸਟੇਜ ਤੋਂ ਪੰਗਤੀ ਬੋਲਦੇ ਨੇ ਜੀ ਪੁੱਤੀ ਗੰਢ ਪਵੇ ਸੰਸਾਰ, ਅਰਥ ਕਰਨ ਵਾਲੇ ਵੀ ਸੁਣਾ ਦਿੰਦੇ ਜੀ ਪੁੱਤਰਾਂ ਨਾਲ ਸੰਸਾਰ ਵਿੱਚ ਸਾਂਝ ਪੈਂਦੀ ਹੈ। ਇੱਥੇ ਜਦੋਂ ਇਸ ਬਾਣੀ ਦੇ ਸ਼ੁੱਧ ਅਰਥ ਕੱਢੇ ਜਾਂਦੇ ਨਾ, ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਇਹ ਬਾਣੀ ਦੀ ਪੰਕਤੀ ਜਦੋਂ ਪੜ੍ਹੀਏ ਪੁੱਤੀ, ਇਹਦਾ ਭਾਵ ਹੈ ਧੀ ਤੇ ਪੁੱਤਰ, ਪੁੱਤਰਾਂ ਦੇ ਨਾਲ ਤੇ ਧੀਆਂ ਦੇ ਨਾਲ ਸੰਸਾਰ ਦੇ ਨਾਲ ਸਾਂਝ ਪੈਂਦੀ ਹੈ। ਇੱਥੇ ਇਕੱਲਾ ਪੁੱਤਰਾਂ ਦਾ ਜ਼ਿਕਰ ਨਹੀਂ ਕੀਤਾ, ਪਰ ਅੱਜ ਸਾਡੇ ਲੋਕਾਂ ਦੀ ਸੋਚ ਇਹੋ ਜਿਹੀ ਹੋ ਗਈ, ਬਹੁਤੇ ਕੁੱਖਾਂ 'ਚ ਹੀ ਕਤਲ ਕਰਾਈ ਜਾਂਦੇ ਹੈ, ਤੇ ਜੇ ਘਰ ਦੇ ਵਿੱਚ ਪਹਿਲਾ ਔਲਾਦ ਪੁੱਤ ਹੋ ਜਾਂਦਾ ਹੈ ਤੇ ਅਸੀਂ ਕਹਿੰਦੇ ਸਾਨੂੰ ਦੂਜੀ ਦਾਤ ਦੀ ਲੋੜ ਹੀ ਕੋਈ ਨਹੀਂ। ਇਹ ਸੱਚ ਆ, ਅੱਜ ਦੇ ਸਮੇਂ ਧੀ ਹੋ ਗਈ ਉਹ ਕੋਈ ਵਿਰਲਾ ਹੀ ਹੈ ਕਿ ਜਿਹੜਾ ਪਿਆਰੇ ਖਾਲਸਾ ਜੀ ਪੁੱਤਰ ਤੋਂ ਬਾਅਦ ਵੀ ਇੱਕ ਧੀ ਦੀ ਆਸ ਰੱਖਦਾ ਹੈ। ਅੱਜ ਕੱਲ੍ਹ ਸਿਰਫ ਵੱਡੀ ਭੈਣ ਦਾ ਜ਼ਿਕਰ ਹੋ ਸਕਦਾ, ਛੋਟੀਆਂ ਅੱਜ ਅਸੀਂ ਗਵਾ ਲਈਆਂ, ਰਿਸ਼ਤੇ ਖਰਾਬ ਕਰ ਲਏ, ਤੇ ਬਹੁਤਾ ਅੱਜ ਸਾਡਾ ਇਹ ਜ਼ੋਰ ਲੱਗਿਆ ਹੋਇਆ, ਮਾਡਰਨ ਜ਼ਮਾਨੇ ਦੀ ਸਾਡੀ ਸੋਚ ਆ ਗਈ ਨਾ ਕਿ ਜੀ ਘਰ ਦੇ ਵਿੱਚ ਜੇ ਪੁੱਤ ਹੋ ਗਿਆ ਤੇ ਔਲਾਦ ਕੋਈ ਨਹੀਂ ਚਾਹੀਦੀ, ਮਹਿੰਗਾਈ ਬੜੀ ਵੱਧ ਚੁੱਕੀ ਹੈ, ਇੱਕੋ ਇੱਕ ਪੁੱਤ ਅਸੀਂ ਵਿਦੇਸ਼ਾਂ ਨੂੰ ਤੋੜ ਦਿੱਤੇ, ਉਹ ਵੀ ਡੱਬਿਆਂ 'ਚ ਬੰਦ ਹੋ ਕੇ ਪੰਜਾਬ ਪਰਤ ਰਹੇ। ਨਹੀਂ ਤਾਂ ਸਮਾਂ ਇਹੋ ਜਿਹਾ ਆ ਗਿਆ, ਮਾਂ ਬਾਪ ਮੰਜਿਆਂ ਤੇ ਪਏ, ਉਹਨਾਂ ਨੂੰ ਪਾਣੀ ਦਾ ਘੁੱਟ ਵੀ ਅਸੀਂ ਜਾਂਦੀ ਵਾਰ ਨਹੀਂ ਫੜਾ ਸਕਦੇ, ਇੰਨੇ ਹਾਲਾਤ ਮਾੜੇ ਹੋ ਚੁੱਕੇ ਆ। ਮੰਨਦੇ ਆ ਕਿ ਇੱਥੋਂ ਦਾ ਸਿਸਟਮ ਕਰਪਟ ਹੋ ਚੁੱਕਿਆ, ਅੱਜ ਸਾਨੂੰ ਮਜਬੂਰੀ ਨਾਲ ਬੱਚੇ ਵਿਦੇਸ਼ਾਂ ਨੂੰ ਤੋਰਨੇ ਪੈ ਰਹੇ। ਪਰ ਮੇਰੀ ਇੱਕ ਬੇਨਤੀ ਮੰਨਿਓ, ਅੱਗੇ ਜਦੋਂ ਅਸੀਂ ਸੁਣੀਦਾ ਸੀ ਨਾ ਇਤਿਹਾਸ ਕਿ ਮਾਵਾਂ ਨੇ ਚਾਰ ਚਾਰ ਪੁੱਤ ਦੇਸ਼ ਤੋਂ ਕੁਰਬਾਨ ਕੀਤੇ, ਹੱਸ ਹੱਸ ਕੇ ਕੀਤੇ, ਕਿਉਂਕਿ ਮਾਵਾਂ ਨੇ ਉਸ ਵੇਲੇ, ਮੈਂ ਇਕੱਲਾ ਪੁੱਤਰਾਂ ਦਾ ਜ਼ਿਕਰ ਨਹੀਂ ਕਰ ਰਹੀ, ਗੱਲ ਨੂੰ ਪਹਿਲਾਂ ਸਮਝਿਓ, ਉਹ ਮਾਵਾਂ ਦੇ ਪੰਜ ਪੰਜ ਛੇ ਛੇ ਬੱਚੇ ਹੁੰਦੇ ਸੀ, ਦੋ ਜੇ ਪੜ੍ਹਾਉਣ ਦੇ ਵਾਸਤੇ ਬਾਹਰ ਵੀ ਭੇਜਣੇ ਪਏ, ਉਹਨਾਂ ਭੇਜੇ
नौकरियां करन वास्ते अपने इलाके नु छड़ के दूजे च जाना पिया उन्होंने भेजे, पर अज सानू साडे तख्त श्री अकाल तख्त साहब तो भी हुक्म है कि गुरसिखां दे घर दे विच घट्टो घट्ट तीन चार बच्चे होने चाहिए। ये गल कोई मजाक वाली ना समझ लियो, कारण ए कि जे दो देश काम दे लई अपना आप कुर्बान कर दे ते मगर एक ते है ना तुहाडे कोल तुहाडू सांभण दे वास्ते, ते जे एक विदेश नू तोरना पवे दूजा ते तुहाडे पास है ना, पर नहीं अज साडे खाने दाने भी ने बिगड़ चुके। मैं एक होर बेनती करदी आ इस स्टेज तो तुहाडे चरणा विच बच्चे बैठे आ, मामा भी बैठिया ते उहनां दे बाप भी बैठे हो, अज असी वेखदे आ कि नशिया ने इन्ना कु ज्यादा माड़ा समा लिया दिता। पिंड पिंड की कहानी है, घर घर की कहानी है। अज मापियां दे बच्चे संसार तो 14-14 साल की उम्र के टीके ला के तुरी जाते हैं, नशे विच गुड़तान नौजवानी लुटा खोहां ते उतर आई, अपने नूं अपने मरी जांदे ने। अज असीं कह तां दिंदे कि पुत नूं जिन्ने पैसे चाहीदे लै फड़ ते जो करना कर लै, पुछदे भी नहीं। जे 2000 दा नोट मंगिया ते 2 धर दिंदे हथ ते, फिर बच्चे अज पार्टियां करदे ने 14-14 साल दे, 10वीं-10वीं जमात विच पढ़दे, बीरां पीतियां जांदियां ने। पहला छोटे नशे तो शुरू हुंदा जांदा, फिर वड्डे नूं हथ पाउंदे ने। जिवें जिवें फिर लगन लगती जाती है, अज आप वेखते ना करियाने दियां दुकानां ते एक 20 रुपईआं दी बोतल मिलती है एनर्जी ड्रिंक के नाम से। बच्चे बच्चे के हाथ में तुसी बोतल फड़ी वेखते होवोगे, उहदा नाम है जी स्टिंग। चेते विच रख लियो इन्नी भैड़ी चीज है पीण वास्ते, आने वाले समय के विच तुसी दादे दादियां नहीं जे बन सकते ने, तुहाडे बच्चे नपुंसक कर देने जे। इहदे पिछे एजेंसियां दा हथ है खालसा जी। अज वेख रहे हैं हर घर की कहानी, हर पिंड की कहानी, रोज सैकड़ों की गिनती में मामा के पुत नशे की हालत के संसार तो तुरे जाते हैं। वह हथ बन के बिनती है, असी हरी सिंह ननुए के वारस सी, पर अज उड़ता पंजाब वर्गियां फिल्मां कढ़ के सानू नशिया के नाम से मशहूर कर दिता गया। अज असी बच्चों इतिहास नहीं सुनाते ना सिखाते ही, पढ़ने कितों पंजाबी बोलन वाले स्कूल ते असी सोच लिया जिथे पंजाबी पढ़ाई जाती है उथे साडे बच्चों नूं वधिया सिखलाई नहीं मिलनी। जिथे हिंदी दा स्कूलों के बोलन लई सानू कंपेल किया जाता है, फोर्स किया जाता, हिंदी बोलो इंग्लिश बोलो पंजाबी नहीं बोल सकते। और मेरी बेनती सुनियो खालसा जी, आने वाले समय के कदे भी मैं बेनती करती हाँ, इतने पहला भी माता जी आए थे अरदास करने वास्ते, मैनू पता नहीं हुण की कहना, पर जिन्ना चिर असीं स्टेज ते हाँ साडे जथेदार सूल आ, असीं उन्ना चिर ना ते कोई अरदासा करदे हाँ ते ना विचों छड्ड के स्टेज नूं जाणा, इह साडा सूल आ। चाहे तुहानू चंगा लगे जां ना, पर साडा जथेदार सूल आ। असीं विच रुक के इधरली उधरली गल करनी नहीं चंगी समझते, फिर जिहड़ी भी माता जी बेनती ला के गए जो भी उन्हां दा कहना सुन लवांगे। बाबा जी बाद च स्टेज छड्ड के बेनती आ भाई, आपो अपने बच्चे सांभ लो जे सांभे जांदे आ, इथों आके ते दातां लैंदे हो। मैं वेख्या सी जो तुरे आ इत्थे तुहाडे नानक चक पहुंचण तक, जिथों ये समागम शुरू हो जांदा, इन्नियां दुकानां लगियां ने, मावां नूं कोई पता नहीं बच्चियां दे हाथ छड्डे ने, इन्ने वाहन निकलदे ने, गड्डियां मोटरसाइकलां उहनां नूं फड़ फड़ पासे करना पैंदा, सानूं पता नहीं लगदा खुब्बियां नूं। इह समागमां विच आउंदे हो ना जदों, उदों कल्ला इतिहास सुणन दी आस लै के आया करो, ते असीं इत्थे कल्ले शॉपिंगां नूं मुख रख लिया, जाके झांझरां खरीदांगे, जाके झुमके खरीदांगे, सिक्ख्या की इत्थों फिर। ये जड़े समागम होंगे ना इतने सीखन वास्ते है, मेरे बोल बोतियां नूं कौड़े लगनगे, पर नहीं सानू जिन्ना कु समा बख्शिया गया कुछ कु मिंट रहिंदे ने। मैं खीरली कविता कह के तुहाडे तो इजाजत लै लैनी है, मैं हुण रहां विचार दे अंदर। कहिंदे धन गुरु हरगोबिंद साहिब महाराज सच्चे पातशाह जिस वेले बाबा श्री चंद साहिब जी दे कोल आए, दर्शन दीदार कीते बाबा श्री चंद साहिब दे, ते बाबा श्री चंद साहिब दे कोल अपने पुत्र बाबा गुरदित्ता जी नूं छड्ड के गए, ते बाबा गुरदित्ता जी दी ਝੋਲੀ ਵਿੱਚ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਵੱਡੇ ਵਰਤੀ ਕੇ ਬਖਸ਼ਿਆ, ਆਖਿਆ ਧੰਨ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਤੇ ਕਿਸ ਤਰ੍ਹਾਂ ਖੁਸ਼ੀਆਂ ਦਾ ਮੀਂਹ ਬਰਸਾਰੇ, ਆਓ ਜੀ ਇਹਨਾਂ ਸ਼ਬਦਾਂ ਨੂੰ ਜੁਗਨੀ ਦੇ ਰੂਪ ਦੇ ਵਿੱਚ ਸੁਣਦੇ ਚੱਲੀਏ।
मात मोतरी चाय आए ओ मात मोतरी ओ मात मोतरी चाय आए कछे में गुरादे कछे में गुरादे आया है जिदे ओण ते जग जिदे ओण ते जग सुनाया है रंग पिया बाप दा रंग पिया बाप दा फिक्का है तन तन बाबा गुर तन तन बाबा गुर दिता है जो दिल दुनी दा जो दिल दुनी दा टिका है जो मंगिया सोबर जो मंगिया सोबर दिता है खालसा जी खसम विसार खुवारी किन्नी त्रिग जीवन नहीं रहना यह जीवन सदा वास्ते नहीं रहन वाला जिहड़ा दुनिया ते आया संसार ते आया ना एक दिन चले जाना पर ऐसे कम करके जाइए कि लोग साढ़े जान मगरों भी सानू याद करन एक शान दे वंगर शान है जिंदगी असल दे अंदर ता है जिंदगी मर के भी जिसदा ना है जिंदगी आखर उस जिंदगी दा ना है जिंदगी कहिंदे समा पिया भाई कमलिए नू नाल लैके बाबा श्री चंद साहब चंबे की धरती ते गए चंबे दे राजे ने बाबा श्री चंद साहब जी का बहुत बहुत सत्कार किया बाबा जी की उम्र तकरीबन 150 वरिया दी होई भाई कमलिया नू बाबा श्री चंद साहब जी ने अज अखीरी बोला विच आखिया भाई कमलिया मेरा ते तेरा बस इथों तक दा ही साथ सी ए बोल कह के बाबा जी ने नेत्र बंद कीते बाबा श्री चंद साहब जी सचखंड गमन कीते बाबा श्री चंद साहब जी दा इतिहास खालसा जी बहुत वड्डा असी सुनाउंदिया संसार तो तुर जाना पर इतिहास मुकण वाला नहीं केड़े केड़े मैं चोट कर दिया जेड़े जेड़े दस दिया आप जिया जिन्हें को बाबा जी ने कीते ने
ਇਹ ਭੁੱਲੀ ਭਟਕੀ ਲੋਕਾਈ ਨੂੰ ਸਿੱਧੇ ਰਾਹ ਪਾਇਆ। ਇੱਕ ਹੋਰ ਮੈਂ ਆਪ ਜੀਆਂ ਦਾ ਸ਼ੰਕਾ ਨਿਵਰਤ ਕਰਦੇ ਹਾਂ, ਜਿਹੜੇ ਅਜੇ ਵੀ ਮਨ ਵਿੱਚ ਸ਼ੰਕਾ ਲੈ ਕੇ ਬੈਠੇ ਹੋਣਗੇ ਜੀ, ਬਾਬਾ ਸ਼੍ਰੀ ਚੰਦ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਚਨਾਂ ਤੋਂ ਉਲਟ ਚੱਲੇ, ਉਹ ਭਲੇ ਹੋ। ਜਦੋਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਤਸ਼ਾਹ ਉਦਾਸੀਆਂ ਕਰਕੇ ਵਾਪਸ ਕਰਤਾਰਪੁਰ ਦੀ ਧਰਤੀ ਤੇ ਆਏ ਨਾ, ਉਸ ਵੇਲੇ ਮੇਰੇ ਬਾਬੇ ਦੇ ਗਲ ਵਿੱਚ ਭਗਵੇਂ ਰੰਗ ਦਾ ਬਾਣਾ ਸੀ। ਅੱਜ ਆਪਿਆ ਇਹ ਦੇਣ ਵੀ ਗੁਰੂ ਨਾਨਕ ਸਾਹਿਬ ਦੀ ਹੈ। ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆ ਕੇ ਆਪਣੇ ਗਲ ਦੇ ਵਿੱਚੋਂ ਭਗਵੇਂ ਰੰਗ ਦਾ ਬਾਣਾ ਲਾ ਕੇ ਬਾਬਾ ਸ਼੍ਰੀ ਚੰਦ ਸਾਹਿਬ ਦੇ ਗਲ ਵਿੱਚ ਪਾਇਆ ਸੀ। ਬਹੁਤ ਅਨੇਕਾਂ ਚੋਜ ਨੇ ਬਾਬਾ ਸ਼੍ਰੀ ਚੰਦ ਸਾਹਿਬ ਦੇ। ਆਓ ਇੱਕ ਵਾਰ ਬਾਬਾ ਜੀ ਨੂੰ ਯਾਦ ਕਰਕੇ ਜਿੰਨੇ ਵੀ ਜੁੜ ਬੈਠੇ ਹੋ ਸ਼ਰਧਾ ਦੇ ਨਾਲ, ਬਾਬਾ ਜੀ ਦਾ ਜਿਹੜਾ ਪਾਵਨ ਸੁੰਦਰ ਸਰੂਪ ਆ ਨੇਤਰਾਂ ਸਾਹਮਣੇ ਲਿਆ ਕੇ ਚਰਨਾਂ ਨਾਲ ਮਸਤਕ ਲਾ ਕੇ ਗੱਡ ਕੇ ਆਖੀਏ ਜੀ ਸਤਨਾਮ ਸ਼੍ਰੀ ਵਾਹਿਗੁਰੂ ਜੀ। ਤੇ ਖਾਲਸਾ ਜੀ, ਸਮਾਂ ਤਕਰੀਬਨ ਸਮਾਪਤ ਹੋ ਚੁੱਕਿਆ, ਪਰ ਮੈਂ ਰਹਿੰਦੇ ਚੰਦ ਕੁ ਮਿੰਟਾਂ ਦੇ ਵਿੱਚ ਤੁਹਾਡੇ ਅੱਗੇ ਬਸ ਇਹੀਓ ਬੇਨਤੀ ਕਰਨੀ ਹੈ ਜੇ ਅੱਜ ਇਹਨਾਂ ਸਮਾਗਮਾਂ ਵਿੱਚ ਜੁੜੇ ਹੋ, ਇਹ ਸਮਾਗਮ ਸਾਡੇ ਸਿੱਖੀ ਦੇ ਸਕੂਲ ਆ, ਇੱਥੋਂ ਕੁਝ ਨਾ ਕੁਝ ਸਿੱਖ ਕੇ ਜਾਈਏ। ਜਿਹੜੀਆਂ ਕੌਮਾਂ ਆਪਣੇ ਕੋਲੋਂ ਭਾਸ਼ਾ ਨੂੰ ਆਪਣੀ ਬੋਲੀ ਜਿਹੜੇ ਬਦਲ ਲੈਂਦੇ ਨਾ, ਬੜੀ ਛੇਤੀ ਜਿਹੜੀ ਹਕੂਮਤ ਹੁੰਦੀ ਉਹਨਾਂ ਨੂੰ ਗੁਲਾਮ ਬਣਾ ਲੈਂਦੀ ਹੈ। ਅੱਜ ਜੇ ਸਾਡੇ ਕੋਲ ਸਾਡੀ ਭਾਸ਼ਾ ਨਹੀਂ ਹੋਊ ਤਾਂ ਅਸੀਂ ਗੁਰਬਾਣੀ ਕਿਵੇਂ ਪੜ੍ਹਾਂਗੇ? ਅੱਜ ਬੱਚਿਆਂ ਨੂੰ ਸਾਡਿਆਂ ਨੂੰ ਪੰਜਾਬੀ ਸ਼ੁੱਧ ਬੋਲਣੀ ਨਹੀਂ ਆਉਂਦੀ, ਟੀਵੀਆਂ ਤੇ ਕਾਰਟੂਨ ਦੇਖਦੇ ਉਹ ਵੀ ਹਿੰਦੀ ਵਿੱਚ। ਇਹ ਸੱਚ ਆ, ਤੁਸੀਂ ਵੀ ਕਦੇ ਵੇਖ ਲਿਓ, ਅੱਜ ਕੱਲ੍ਹ ਦੇ ਮਾਡਰਨ ਮਾਂ ਬਾਪ ਦੇ ਮਾਡਰਨ ਬੱਚੇ, ਅੱਜ ਕਿਤੇ ਬਾਹਰਲੇ ਪ੍ਰਵਾਸੀਆਂ ਦੇ ਬੱਚੇ ਖਲੋਤੇ ਹੋਣ, ਉਹਨਾਂ ਨਾਲ ਗੱਲਾਂ ਕਰਦੇ ਹੋਣ ਨਾ, ਤੁਸੀਂ ਪਹਿਚਾਣ ਨਹੀਂ ਸਕਦੇ ਕਿਹੜੇ ਆਪਣੇ ਤੇ ਕਿਹੜੇ ਭਈਆਂ ਦੇ। ਇਹ ਬੋਲ ਥੋੜ੍ਹੇ ਜੇ ਤੁਹਾਨੂੰ ਚੁੱਭਣ ਵਾਲੇ ਨੇ, ਪਰ ਇਹ ਹਕੀਕਤ ਆ, ਖਾਲਸਾ ਜੀ ਸੱਚ ਹੈ। ਬੇਨਤੀ ਇਹ ਹੈ ਕਿ ਆਪਣੇ ਸਿਧਾਂਤ ਦੇ ਨਾਲ ਜੁੜੋ, ਬੱਚਿਆਂ ਨੂੰ ਗੁਰੂ ਘਰ ਲੈ ਕੇ ਆਓ, ਇਤਿਹਾਸ ਨਾਲ ਜੁੜਨ, ਇਹਨਾਂ ਨੂੰ ਪਤਾ ਲੱਗੇ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਹਾਂ, ਸਾਡੀ ਕੌਮ ਦੇ ਮਹਾਨ ਯੋਧੇ ਹੋਏ ਨੇ ਬਘੇਲ ਸਿੰਘ ਵਰਗੇ, ਹਰੀ ਸਿੰਘ ਨਲੂਏ ਵਰਗੇ, ਜਿਨ੍ਹਾਂ ਨੇ ਮੁਗਲਾਂ ਪਠਾਣਾਂ ਨੂੰ ਸਲਵਾਰਾਂ ਪਵਾ ਦਿੱਤੀਆਂ ਸੀ। ਤੇ ਅੱਜ ਸਾਡੇ ਨੌਜਵਾਨਾਂ ਨੇ ਸ਼ੌਂਕ ਇਹੋ ਜਿਹੇ ਪਾਲ ਲਏ, ਅਸੀਂ ਆਪਣੀ ਵਰਦੀ ਚੇਂਜ ਕਰ ਲਈ, ਪਤਾ ਨਹੀਂ ਲੱਗਦਾ ਕਿ ਬੀਬੀਆਂ ਤੁਰੀਆਂ ਜਾਂਦੀਆਂ ਤੇ ਬੰਦੇ ਤੁਰੇ ਜਾਂਦੇ। ਅੱਜ ਕੁੜਤੇ ਪਜਾਮਿਆਂ ਦੇ ਨਾਲ ਸਾਡੇ ਨੌਜਵਾਨਾਂ ਸਲਵਾਰਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਸ਼ੌਂਕ ਇੰਨੇ ਪੁੱਠੇ ਰੱਖ ਲਏ। ਅੱਜ ਸਿੱਖਾਂ ਦੇ ਘਰਾਂ ਦੇ ਵਿੱਚ ਜੰਮੇ ਚੰਗੇ ਭਲੇ ਸਾਡੇ ਨੌਜਵਾਨ ਅੱਜ ਬੀਬੀਆਂ ਦਾ ਬੋਦੇ ਕਟਾਉਣ ਨੂੰ ਜੀ ਕਰਦਾ ਤੇ ਸਾਡੇ ਵੀਰਾਂ ਨੇ ਪਿੱਛੇ ਗੁੱਤਾਂ ਰੱਖ ਲਈਆਂ। ਇਹ ਸਾਡੀ ਖਾਲਸਾ ਜੀ ਨਲਾਇਕੀ ਹੈ। ਇਸ ਕਰਕੇ ਬੇਨਤੀ ਹੈ, ਸਮਾਗਮ ਮਨਾਉਣ ਦਾ ਇਹ ਮੁੱਖ ਕਾਰਨ ਇਹੀ ਹੁੰਦਾ ਕਿ ਅਸੀਂ ਇਤਿਹਾਸ ਨਾਲ ਜੁੜ ਕੇ ਜੋ ਸਾਡੇ ਵੱਡੇ ਵਡੇਰਿਆਂ ਨੇ ਪਾਏ ਪੂਰਨੇ ਉਹਨਾਂ ਤੇ ਚੱਲਣਾ ਸਿੱਖ ਲਈਏ। ਜਿੰਨੀ ਸੰਗਤ ਬੈਠੀ ਹੈ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦੀ ਹਾਂ, ਲੰਮੇ ਸਮੇਂ ਤੋਂ ਬੈਠੇ ਹੋ ਆਪ ਜੀਆਂ ਨੇ, ਲੰਮੇ ਸਮੇਂ ਤੋਂ ਬੈਠ ਕਰਕੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਪਾਵਨ ਜੀਵਨ ਦੀਆਂ ਵਿਚਾਰਾਂ ਕੌਮ ਦੇ ਆਲਮ ਫਾਜ਼ਲ ਵਿਦਵਾਨ ਜਿਨ੍ਹਾਂ ਦੇ ਪਾਸੋਂ ਸਰਵਣ ਕੀਤੀਆਂ। ਸਾਡਾ ਸਮਾਂ ਬਸ ਇੰਨਾ ਕੁ ਸੀ, ਬੋਲਦਿਆਂ ਬਾਬਾ ਜੀ ਦੀ ਉਸਤਤ ਕਰਦੇ ਹਾਂ, ਬਹੁਤ ਭੁੱਲਾਂ ਹੋ ਜਾਂਦੀਆਂ। ਸਤਿਗੁਰੂ ਜੀ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਤਰਸ ਕਰਕੇ ਬਖਸ਼ ਦੇਣਾ। ਸਾਰੀ ਗੁਰੂ ਦੀ ਸੰਗਤ ਵੱਲੋਂ ਬਹੁਤ ਸਾਰਾ ਮਾਣ ਭੇਜਿਆ, ਧੰਨਵਾਦ ਸੰਗਤ ਦਾ, ਸਾਊਂਡ ਵਾਲੇ ਵੀਰਾਂ ਦਾ, ਲਾਈਵ